ਸੁਨ ਰੇ ਮਨਾ ਸੋ ਮੂਰਤ ਭਗਵਾਨ। ਹੋਸਤਤ ਨਿੰਦਿਆ ਨਾਹੀ ਜਿਹੇ ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੀ ਤਹਿ ਜਾਨ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੀ ਤਹਿ ਜਾਨ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਜਿਹੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ। ਜਿਹੇ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਜਿਹੇ ਪ੍ਰਾਨੀ ਹਉ ਮੈਂ ਤਜੀ ਕਰਤਾ ਰਾਮ ਪਛਾਨ। ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ ਕਲ ਮਹਿ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ। ਜਿਹੇ ਬਾ ਗੁਣ ਗੋਬਿੰਦ ਭਜੋ ਕਰਨ ਸੁਨਹੁ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ ਪਰਹਿ ਨ ਜਮ ਕਹਿ ਧਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਕਹੋ ਨਾਨਕ ਜਾਪਨ ਤਰੈ ਔਰਨ ਲੇਤੀ ਉਧਾਰ। ਜਿਉ ਸੁਪਨਾ ਅਰ ਪੇਖਨਾ ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਕੋਟਨ ਮਹਿ ਨਾਨਕ ਕਉ ਨਾਰਾਇਣ ਜੇ ਚੀਤ। ਜੈਸੇ ਜਲ ਤੇ ਬੁਧ ਬੁਧਾ ਉਪਜੈ ਬਿਨ ਸੈ ਨੀਤ। ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ ਭਰਤ ਤਾਹੀ ਜਮ ਫੰਦ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ ਜੀਵਨ ਕਉਨੇ ਕਾਮ। ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ ਭਰਤ ਤਾਹੇ ਜਮ ਫੰਦ। ਸੁਖ ਮੈਂ ਬਹੁ ਸੰਗੀ ਭਏ ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਨਮ ਜਨਮ ਭਰ ਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ। ਜਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ ਰਾਖ ਲਿਓ ਭਗਵਾਨ। ਬਾਲ ਜਵਾਨੀ ਅਰ ਬਿਰਦ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਰੁਣ ਹੋ ਤੋ ਸੋ ਨਾ ਕੀਓ ਪਰਿਓ ਲੋਭ ਕਹਿ ਫੰਦ। ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿ ਨ ਮੀਤ। ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਿ ਨ ਭੀਤ।
ਨਰ ਚਾਹਤ ਕਛ ਔਰੈ ਕੀ ਔਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤਿ, ਪੂਰਨ ਹੋਵੈ ਕਾਮ। ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਨ, ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਗਰਬ ਕਰਤ ਹੈ ਦੇਹ ਕੋ, ਬਿਨ ਸੈ ਛਿਨ ਮੈਂ ਮੀਤ, ਜਿਹੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ। ਜੇ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ, ਤੇ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂ ਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਸੁਆਮੀ ਕੋ ਗ੍ਰਹਿ ਜਿਉ ਸਦਾ, ਸਵਾਨਿਤ ਜਤ ਨਹੀਂ ਨਿਤ, ਨਾਨਕ ਵੇਹ ਬਿਦ ਹਰ ਭਜੋ, ਇਕ ਮਨ ਹੋਏ ਇਕ ਚਿਤ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨੇ ਫਲ ਜਾਤ ਤਿਹ, ਜਿਉ ਕੁੰਚਰ ਵਿਸ਼ਨਾਨ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇਹੀਨ, ਕਹੋ ਨਾਨਕ ਵੇਹ ਬਿਦ ਭਈ, ਤਉ ਨ ਹਰ ਰਸ ਲੀਨ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ ਮਾਹੇ। ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ, ਕਹਿ ਨਾਨਕ ਥਿਰ ਨਾਰ ਹੈ, ਜਿਉ ਬਾਲੂ ਕੀ ਭੀਤ। ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ, ਪਰਵਾਜ ਕੈ ਕਾਲ, ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਦੋਹਰਾ। ਬਾਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਾਜ ਜਿਉ ਹੋ ਸਹਾਏ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ, ਕਉ ਨ ਨਿਭਿਓ ਸਾਥ, ਕਹੋ ਨਾਨਕ ਵੇਹ ਬਿਪਤ ਮੈਂ, ਟੇਕ ਵੇਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰ ਹੋਏ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭ ਸੇ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਈ ਉਧਾਰੋ। ਇਹ ਵਸਤ ਤਜੀ ਨੈ ਜਾਈ, ਨਿਤ ਨਿਤ ਰਾਖੀ ਉਰ ਥਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀ ਤੋਈ। ਮੈਂ ਨਿਰਗੁਣ ਯਾਰੇ, ਕੋ ਗੁਣ ਨਾਹੀ, ਆਪੇ ਤਰਸ
ਤਰਸ ਪਿਆ ਮਿਹ ਰਾਮਤ ਹੋਈ, ਸਤਿਗੁਰ ਸੱਜਣ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ। ਤਰਸ ਪਿਆ ਮਿਹ ਰਾਮਤ ਹੋਈ, ਸਤਿਗੁਰ ਸੱਜਣ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ ਸੰਗ ਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ, ਪੰਚ ਰਾਗਨੀ ਸੰਗੀ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੈ ਬੰਗਲੀ। ਪੁਨਿ ਅਸ ਲੇਖੀ ਕੀ ਭਈ ਬਾਰੀਏ, ਭੈਰੋਂ ਕੀ ਪਾਂਚੋ ਨਾਰੀ। ਪੰਚਮ ਹਰਖ ਦਿਸਾਖ ਸੁਨਾਵੈ, ਬੰਗਾਲ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ ਆਪਣੀ ਆਪਣੀ ਭਾਂਤ, ਅਸ਼ਟ ਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਕਿਆ ਲਾਪੈ ਸੰਗ, ਰਾਗਨੀ ਪਾਂਚੋ ਥਾਪੈ ਗੋਂਡ ਕਰੀ। ਅਰ ਦੇਵ ਗੰਧਾਰੀ ਗੰਧਾਰੀ ਸਿਹੁਤੀ ਉਚਾਰੀ, ਧਨਾਸਰੀਏ ਪਾਂਚੋ ਗਾਈ। ਮਾਲ ਰਾਗ ਕੌਸਕ ਸੰਗਲਾਈ, ਮਾਰੂ ਮਸਤੰਗ ਮੇਵਾਰਾ। ਪ੍ਰਬਲ ਚੰਡ ਕੌਸਕ ਉਬਾਰਾ, ਖਾਓ ਖਟਿਓ ਭੌਰਾ ਆਨੰਦ ਗਾਏ। ਅਸ਼ਟਮਾਲ ਕੌਸਕ ਸੰਗਲਾਏ, ਪੁਨ ਆਇਓ ਹਿੰਡੋਲ। ਪੰਚ ਨਾਰ ਸੰਗ ਅਸ਼ਟ ਸੁਤ, ਉਠੈ ਤਾਨ ਕਲੋਲ। ਗਾਇਨ ਤਾਰ ਮਿਲਾਵਹੀ, ਤੇ ਲੰਗੀ ਦੇਵ ਕਰੀ ਆਈ। ਬਸੰਤੀ ਸੰਧੂਰ ਸੁਹਾਈ, ਸਰਸ ਹੀਰੀ ਲੈ ਭਾਰਜਾ ਸੰਗਲਾਈ। ਪਾਂਚੋ ਆਰਜਾ ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸਬਾਨ ਵਾਹੇ ਬਿਨੋਦਾ ਗਾਵੈ, ਸਰਸ ਬਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸ਼ੈਲੀ ਪਟਮੰਜਰੀ ਟੋਡੀ ਗਈ, ਆਲਾਪ ਕਾ ਮੋਦੀਆ ਗੁਜਰੀ। ਸੰਗ ਦੀਪਕ ਕੇ ਥਾਪੋ, ਕਾ ਲੰਕਾ ਕੁੰਤਲਿਓ ਰਾਮਾ। ਕਮਲ ਕੁਸਮ ਚੰਪਕ ਕੇ ਨਾਮਾ, ਗੌਰਵ ਕਾਨਰਾ ਕਲਿਆਣਾ। ਅਸ਼ਟਪੁੱਤਰ ਦੀਪਕ ਕੇ ਜਾਨਾ, ਸਭ ਮਿਲ ਸ੍ਰੀ ਰਾਘਵੈ ਗਾਵੈ। ਪਾਂਚੋ ਸੰਗ ਬਰੰਗਨ ਲਾਵੈ, ਬੈਰਾਰੀ ਕਰਨਾਟੀ ਧਰੀ। ਗਬਰੀ ਗਾਵੈ ਆਸਾਵਰੀ, ਤੇ ਪਾਛੈ ਸਿੰਧਵੀ ਆਲਾਪੀ। ਸ੍ਰੀ ਰਾਗ ਸਿਉ ਪਾਂਚੋ ਥਾਪੀ, ਸਾਲੂ ਸਾਰਗ ਸਾਗਰਾ ਔਰ ਗੌਂਡ ਗੰਭੀਰ। ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਮੇਘ ਰਾਘਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਸੋਰਠ ਗੌਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨਗੁਨੀ। ਊਚੈ ਸੁਰ ਸੋਹੋਂ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਦਾਰ ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟਿਓ ਜਲ ਥਾਰਾ। ਪੁਨ ਗਾਵੈ ਸੰਕਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਕਾਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, 18 10 20। ਕਾਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਲੈ ਲਓ ਕੋਈ।
ਵਾਹਿਗੁਰੂ ਜੀਓ। ਸੁਖ ਦਾਤਾ ਪੈ ਭੰਜਨੋ, ਤਿਸ ਆਗੇ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਜਾਵੇ ਰਾਸ। ਸੰਤਾਂ ਕੇ ਕਾਰਜ ਜਾਪ ਖਲੋਇਆ, ਹਰ ਕੰਮ ਕਰਾਵਣ ਜਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਤਿਸ ਗੁਰ ਕੋ ਹਾਂ ਵਾਰਿਆ, ਤਿਸ ਗੁਰ ਕੋ ਹਾਂ ਵਾਰਿਆ। ਜਿਨ ਹਰ ਕੀ ਹਰ ਕਥਾ ਸੁਨਾਈ, ਜਿਨ ਹਰ ਕੀ ਹਰ ਕਥਾ ਸੁਨਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ।
ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਤਿਸ ਗੁਰ ਕੋ ਸਦ ਬਲਿਹਾਰਣੈ, ਤਿਸ ਗੁਰ ਕੋ ਸਦ ਬਲਿਹਾਰਣੈ। ਜਿਨ ਹਰ ਸੇਵਾ ਬਣਤ ਬਣਾਈ, ਜਿਨ ਹਰ ਸੇਵਾ ਬਣਤ ਬਣਾਈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਤਿਸ ਗੁਰ ਕੋ ਸਾਬਾਸ ਹੈ, ਤਿਸ ਗੁਰ ਕੋ ਸਾਬਾਸ ਹੈ। ਜਿਨ ਹਰ ਸੋਝੀ ਪਾਈ, ਜਿਨ ਹਰ ਸੋਝੀ ਪਾਈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਜਿੱਥੈ ਕਿਥੈ ਮੈਨੂੰ ਲਏ ਛਡਾਈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਨਾਨਕ ਗੁਰ ਵਿਟਹੁ ਵਾਰਿਆ, ਨਾਨਕ ਗੁਰ ਵਿਟਹੁ ਵਾਰਿਆ, ਜਿਨ ਹਰ ਨਾਮ ਦਿਆ ਮੇਰੇ ਮਨ ਕੀ ਆਸ ਪੁਰਾਈ। ਮੇਰੇ ਮਨ ਕੀ ਆਸ ਪੁਰਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਜਿੱਥੇ ਕਿਥੇ ਮੈਨੂੰ ਲੈ ਛਡਾਈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਾਸ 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 ਸਾਸ। ਸਿਮਰੋ ਗੋਬਿੰਦ, ਸਾਸ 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 ਸਾਸ। ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਸਾਸ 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 ਸਾਸ। ਸਿਮਰੋ ਗੋਬਿੰਦ, ਸਾਸ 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 ਸਾਸ। ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਿਮਰੋ ਗੋਬਿੰਦ, ਸਿਮਰੋ ਗੋਬਿੰਦ, ਸਿਮਰੋ ਗੋਬਿੰਦ।
सिमरो गोबिंद सास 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 सिमरो गोबिंद सास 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 सिमरो गोबिंद। पूरे गुर का सुन उपदेश, पार ब्रह्म निकट कर पेख। पूरे गुर का सुन उपदेश, पार ब्रह्म निकट कर पेख। सिमरो गोबिंद सिमरो गोबिंद सिमरो गोबिंद सिमरो गोबिंद सास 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 सिमरो गोबिंद सास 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 सिमरो गोबिंद। आस्यनित त्यागो तरंग, संत जना की तूर मन मंग। आस्यनित त्यागो तरंग, संत जना की दूर मन मंग। सिमरो गोबिंद सिमरो गोबिंद सिमरो गोबिंद सिमरो गोबिंद सास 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 सिमरो गोबिंद सास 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 सिमरो गोबिंद सिमरो गोबिंद सिमरो गोबिंद सिमरो गोबिंद सिमरो गोबिंद सास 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 सिमरो गोबिंद सास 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 सिमरो गोबिंद। आप छोड़ बेनती
ਸਾਗਰ ਤਰ ਹੋ। ਆਪ ਛੋੜ ਬੇਨਤੀ ਕਰ ਹੋ। ਸਾਧ ਸੰਗ ਅਗਨ ਸਾਗਰ ਤਰ ਹੋ। ਹਰ ਤਨ ਕੇ ਪਾਰ ਲਿਓ ਭੰਡਾਰ। ਨਾਨਕ ਗੁਰ ਪੂਰੇ ਨਮਸਕਾਰ। ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ। ਸਾਸ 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 ਸਿਮਰੋ ਗੋਬਿੰਦ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਮਹਾਨ ਬਖਸ਼ੀ ਕਿਰਪਾ ਰਹਿਮਤ ਕੀਤੀ ਹੈ। ਕਾਕਾ ਸਾਹਿਬ ਸਿੰਘ ਅਤੇ ਕਾਕਾ ਜੀਵਨ ਸਿੰਘ ਦੀ ਦਸਤਾਰਬੰਦੀ ਦੀ ਖੁਸ਼ੀ ਦੇ ਵਿੱਚ ਸਮੂਹ ਪਰਿਵਾਰ ਨੇ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਹਨ। ਸਾਹਿਬ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਰੱਖ ਕੇ ਬਾਕੀ ਦਾ ਰਹਿੰਦਾ ਕਾਰਜ ਹੈ ਨਿਰਵਿਘਨਤਾ ਸਹਿਤ ਸੰਪੂਰਨ ਕਰਨ। ਸੋ ਸਰਬੱਤ ਸੰਗਤਾਂ ਦਾ ਧੰਨਵਾਦ। ਬੇਅੰਤ ਮਾਇਆ ਕੀਰਤਨ ਵਜੋਂ ਭੇਟਾ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਕਾਰੋਬਾਰਾਂ ਵਿੱਚ ਵਾਧੇ ਕਰਨ। ਸਵਾ ਹੁਣ ਸਾਡੇ ਕੋਲ ਬਹੁਤ ਹੀ ਪਿਆਰ ਵਾਲਾ ਜਥਾ ਪਹੁੰਚਿਆ ਹੋਇਆ ਹੈ। ਆਓ ਉਹਨਾਂ ਦੀ ਰਸਨਾ ਤੋਂ ਆਪਾਂ ਹਰੀ ਜਸ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਵਾਹਿ
ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਉੱਚ ਭਗਵਾਨਾ। ਵਾਹਿਗੁਰੂ ਜੀ। ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ। ਸਾਵਨ ਆਇਆ ਹੈ ਸਖੀ, ਜਲ ਹਰ ਬਰਸਨ ਹਾਰ, ਜਲ ਹਰ ਬਰਸਨ ਹਾਰ। ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ। ਨਾਨਕ ਸੁਖ ਸਵਨ ਸੁਹਾਗਣੀ, ਨਾਨਕ ਸੁਖ ਸਵਨ ਸੁਹਾਗਣੀ, ਜਿਨ ਸਹਿ ਨਾਲ ਪਿਆਰ। ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ। ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ। ਜਲ ਹਰ ਬਰਸਨ ਹਾਰ, ਜਲ ਹਰ ਬਰਸਨ ਹਾਰ। ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ। ਨਾਨਕ ਸੁਖ ਸਵਨ ਸੁਹਾਗਣੀ, ਨਾਨਕ ਸੁਖ ਸਵਨ ਸੁਹਾਗਣੀ। ਸੁਖ ਸਵਨ ਨਾਨਕ ਸੁਖ ਸਵਨ ਸੁਹਾਗਣੀ।
ਸੁਹਾਗਣੀ ਜਿਨ ਸਹਿ ਨਾਲ ਪਿਆਰ। ਨਾਨਕ ਸੁਖ ਸਬਨ ਸੁਹਾਗਣੀ, ਨਾਨਕ ਸੁਖ ਸਬਨ ਸੁਹਾਗਣੀ, ਨਾਨਕ ਸੁਖ ਸਬਨ ਸੁਹਾਗਣੀ। ਸੁਖ ਸਬਨ ਸੁਹਾਗਣੀ, ਸੁਹਾਗਣੀ, ਸੁਹਾਗਣੀ। ਨਾਨਕ ਸੁਖ ਸਬਨ ਸੁਹਾਗਣੀ ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ। ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ, ਸਾਵਨ ਆਇਆ ਹੈ ਸਖੀ। ਜਲ ਹਰ ਬਰਸਨਹਾਰ, ਜਲ ਹਰ ਬਰਸਨਹਾਰ। ਸਾਵਨ ਆਇਆ ਹੈ ਸਖੀ, ਸਾਵਨ ਆਇਆ, ਸਾਵਨ ਆਇਆ, ਸਾਵਨ ਆਇਆ ਹੈ ਸਖੀ। ਸਤਿਗੁਰ ਹੋਏ ਦਇਆਲ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਨਾ ਕਬਹੂ ਚੂਦੀਐ। ਸਤਿਗੁਰ ਹੋਏ ਦਇਆਲ, ਨਾ ਕਬਹੂ ਚੂਦੀਐ। ਸਤਿਗੁਰ ਹੋਏ ਦਇਆਲ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਨਾ ਕਬਹੂ ਚੂਦੀਐ। ਸਤਿਗੁਰ ਹੋਏ ਦਇਆਲ, ਨਾ ਕਬਹੂ ਚੂਦੀਐ। ਸਤਿਗੁਰ ਹੋਏ ਦਇਆਲ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਤਾਂ ਦੁੱਖ ਨਾ ਜਾਣੀਏ।
ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ, ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਗਿਆ, ਤਾਂ ਜਮ ਕਾ ਡਰ ਗਿਆ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਗਿਆ, ਤਾਂ ਜਮ ਕਾ ਡਰ ਗਿਆ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦਿਆ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦਿਆ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਤਾਂ ਨਵ ਨਿਧ ਪਾਈਐ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ। ਏਕ ਸ਼ਬਦ ਲਿਵ ਲਾਏ, ਏਕ ਸ਼ਬਦ ਲਿਵ ਲਾਏ। ਨਵ ਨਿਤੀ ਅਠਾਰਹ ਸਿੱਧੀ ਪਿੱਛੇ ਲੱਗੀਆਂ ਫਿਰੇ। ਜੋ ਹਰ ਹਿਰਦੈ ਸਦਾ ਵਸਾਏ। ਸਤਿਗੁਰ ਹੋਏ ਦਇਆਲ
ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਤਾਂ ਸ਼ਰਧਾ ਪੂਰੀਐ। ਤਾਂ ਸ਼ਰਧਾ ਪੂਰੀਐ। ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I had one fateh back from there, none from here. Guru ji da hukum hai, if we do a fateh, you're supposed to return the fateh. If I do the fateh, Vaheguru is looking at me. But I want Vaheguru looking at you, his Sadh Sangat. So you need to return the fateh. Don't treat Gurdwara as routine. Hanji Pradhan ji aa gaye, fateh bulaya, jawab den di lod nahi. Or koi hor aaya, fateh bulaya, Jatha ne fateh bulaya, jawab den di lod nahi. See, routine na laye. Matha tek ke, kirtan sun ke, langar chak ke, chale gaye. That's not what Gurdwara is about. Gurdwara is actually very interactive. Gurdwara is about connecting your souls with Guruji's, breaking those barriers. So I'm going to try it again. Guru Pyari Sadh Sangat Ji, Vaheguru Ji Ka Khalsa, Vaheguru Ji Ki Fateh. Whichever Gurdwara you might go to in the world, think about this mad Pradhan with a funny much who made you do a fateh. And you do that fateh wherever you are. If anyone comes to you in this world, you see another Gursikh, always do a fateh. That's our hukum from Guruji. That is us remembering our Guruji. So, why have I suddenly interrupted Kirtan? There was a lot of chat happening in the back. We are here for something very special at the Dastar Bandi. We are here in our Guru's Darbar. This is a moment in our time, in our lives. We don't get many moments where we are sitting at peace, not having to worry about what's happening with social media or work or anything. You're with your Guru, at your parents' house. We all share the same parents' house. You're here, not having to worry about anything. It's comfortable, it's lovely, it's peaceful. Hopefully the temperature is not too hot, not too cold. We do everything to make the Gurdwara peaceful for you, just like when you visit your parents' house. It's the same thing. So don't chat. Save that chat for later. You will have time when you go to the Langar Hall. You'll have many moments for that. But this is a precious moment. This is a valuable moment. You got Kirtan going on. You're in Vaheguruji's presence. You are here to connect your soul to Guruji. All together in Sangat. You are all one. Your souls are all one. So embrace that moment. Appreciate that moment. Save any discussion, any questions for later on. There's plenty of time. But grasp this moment. Guru Pyari Sadh Sangat Ji, Vaheguru Ji Ka Khalsa, Vaheguru Ji Ki Fateh. ਹੁਣ ਬੇਨਤੀ ਹੈ ਨਵਰੂਪ ਸਿੰਘ ਜੀ ਉਹ ਕੁਝ ਕੁ ਮਿੰਟਾਂ ਵਾਸਤੇ ਆਪ ਸਰਬਤ ਸੰਗਤਾਂ ਦੇ ਦਰਸ਼ਨ ਕਰਨਗੇ। ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਆ ਜਾਣ ਜੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੀਰਤਨੀ ਜਥਾ ਤੇ ਭਾਈ ਸਾਹਿਬ for his introduction. I'm humbled that the Ratan family have asked me to say a few words about the importance and significance of the Dastar Bandi ceremony for Sahib Singh and Jeevan Singh. The Dastar Bandi ceremony, some people think of it as a coming of age ceremony, which I think is slightly mistaken. And maybe comparing it to other faiths, comparing to the bar mitzvah of Judaism faith. But it's not actually a coming of age ceremony. It is the re-establishment and the importance of the Kes and the Bar and the Star within the Sikh Dharma. And indeed, I reflected earlier on in the morning with Tajinder Singh, and he said very succinctly, he said, if we don't do this, how will they know? And that is exactly what the Dastar Bandi ceremony is about, the turban tying ceremony, is to re-establish the importance of the Kes and the Dastar for our next upcoming generation. If it was a coming of age ceremony, then it would be very common, but it's not. It's actually very rare nowadays. And so it's about reinstilling these values within our community, within the Sangat. The Kes, as we know, Satsang Ji, is a symbol of the divine love, the connection with the divine, and our love for the divine. Guru Sahib has remarked with his Guru Sikhs that the Kes are the jar, the roots of Gurmat, the roots of Sikhi. And indeed, they need to be watered. Then with Naam and Gurbani, we water these roots, but we also water them with these ceremonies like today. By doing this Dastar Bandi ceremony, we are watering those Kes so that they may flourish. We know from the earliest paintings of Guru Nanak Dev Sahib Ji, Guru Sahib wore the star. They actually wore a Pathan style Dastar, which was popular in Punjab at the time. The star then evolved to the time of Guru Arjan Dev Ji, Guru Hargobind Sahib Ji, where they had a Rajput style of Dastar. And indeed, the Mughals of the time, they also adopted this Dastar in their courts. The principle remains the same, however. So we've seen an evolution of Dastar. From that time, we've also seen the Nahangs establish the Dumala. And indeed, many of us today, when we look around, through immigration, through Africa, coming and settling in the UK, the Dastar has evolved again. However, the principles have remained the same. Those principles are that the hair, the uncut hair, is tied in a top knot, which we call a jura, on top of the head, above the Dasam Dwar, and that the Dastar covers the head completely. It should reflect smartness, grace, and dignity. Now, when Paji asked me to say a few words, I thought to myself, how can I possibly encapsulate almost 500 years, over 500 years of Sikh thought, Sikh principles, Sikh history and practice into a few minutes? But I thought the best way I would do was to share about 4 personal reflections with Sahib and Jeevan. And these are reflections. When I think of the Dastar, when I tie it in the morning, these are the moments that come back to me. So the first reflection I wanted to share was of the divine form. In Gurbani, in Tan Tan Sri Al Guru Granth Sahib Ji Maharaj, Sadguru Nanak Dev Ji has given us a Shabad in Rag Vadhans. That Shabad starts off with, Karo Daya Tera Naam Vakhana. Guru Sahib starts the Shabad asking for mercy so that he may chant the divine name. And Guru Sahib goes on in the next Poriya and he praises the virtues of Naam, the main spiritual practice within the Sikh Dharma of Naam Japana. And then suddenly in the 7th and 8th Pori, Guru Sahib almost explodes into an ecstasy
And he says, Tere banke loin dant risala, sone nak jin lamre wala. He's actually describing the form of Akal Purkh. Now this is, you will say this is a bit odd because we know from our Mool Mantar that Akal Purkh Vaheguru does not have any form. And we know that Akal Purkh doesn't have any form, and we know that Akal Purkh is Sarvvyapak, that he's immersed within all of us. And every day we say the Panktiyan from Sri Suela Sahib, Sahas Tavanain Nananan hai toiko, Sahas Murit Nana ek tohi. Just Akal Purkh doesn't have any eyes, yet just as all of your eyes are looking at me, he has thousands, millions of eyes, because he is within all of us. But Guru Sahib has incredibly described this form of Akal Purkh of having beautiful features and long flowing hair. Those secrets only Guru Sahib knows. But Guru Sahib assures us that if we follow the Gurmat path, if we jap naam and immerse ourselves in Gurbani, that we too can have those experiences. So the first reflection for Sahib and Jeevan is this on the divine nature, the divine and complete form of the case, which is then covered with the Dastar. And the analogy, a common analogy used, I think, is the kirpan, that just as the kirpan's blade is never kept naked, it is encased in a sheath. Similarly, our case are wrapped in a Dastar. The second reflection, maybe the most obvious, would be the first Khalsa Jatha, the Vaisakhi of 1699, where Guru Gobind Singh Maharaj permanently established a relationship between the case and the Dastar. Guru Sahib goes on to reflect that Khalsa mera roop hai khas, that the embodiment, the Khalsa, is my very form. In that moment, in that reflection though, however, we should not think that the Dastar is only for the boys or only for males. If we look to the writings of Kavi Santokh Singh Ji, he gives the account of Mata Pakor. Mata Ji he describes as a Paramhans in a supreme state. And when she achieved this supreme state, immersed in Naam, her body became immaterial to her. In those moments, Guru Sahib then instructed her that you must always adorn a kashera, you must always adorn a Dastar to Mata Pakur. So we must not think that is just for the males, but for females as well. So that's my second reflection, is on the rehat. The rehat, the code of conduct of keeping our case and adorning it with our Dastar. My third reflection, I'm going to skip now a couple of 100 years. And I'm going to 1930 and in a Lahore jail cell. Now in that Lahore jail cell, two amazing personalities meet. One, the revolutionary Bhagat Singh, and two, probably the most influential Gursikh of the 20th century, Bhai Sahib Bhai Ranveer Singh. And Bhagat Singh requested a meeting with Bhai Sahib, as they were both considered revolutionaries at the time. Now Bhagat Singh, as you will know, Sangat Ji, that Bhagat Singh had cut his hair. Whilst he was in jail, however, he started keeping his hair. He was from a Sikh family. And so they had this opportunity to meet, and Bhai Sahib Bhai Ranveer Singh told him in no uncertain terms that it was a mistake to cut his hair. Bhagat Singh, by various majburiyan, he had cut his hair to amalgamate, and he felt that that was the best way to go about and create, his revolution. But Bhai Sahib said, you made a huge mistake. If you had kept your case, if you had kept your Dastar, then you would have inspired hundreds of thousands of Sikhs to join you in this revolution. And this was a mistake. Bhagat Singh then confided in Bhai Sahib that actually he was an atheist at heart. And Bhai Sahib, in great benevolence, said, Bhagat Singh, you are about to be hanged.
but don't think that you will actually die. Your Atma, your soul, is eternal. It is deathless. You will be reborn. And in giving these words, giving these button to Bhagat Singh went into quiet reflection, and it's in that moment that he re-established his firm belief in the divine. And we should take this testimony of Bhai Sahib as the truth. There is still much deliberation, and many people say that Bhagat Singh was an atheist. But in this moment, before he was hanged, he did re-establish his faith. So the reflection here for Sahib Singh and Jeevan Singh is that there is no cause which is so great that you should abandon your case or your dastar. If Bhai Sahib could tell Bhagat Singh that your revolutionary cause was not worth it, then what possible reason can we have to abandon our case and dastar? So my third reflection is there is no cause to abandon our principles. And my final reflection now, Sangatji, I won't take up too much time, is modern day reflection. If we now go to 1976, and many of you, I'm sure, were here at that time, there was the legal case for the establishment of an exemption for Sikhs in wearing the crash helmet on motorcycles. So it was a big legal case. And in fact, to many people, especially the British, it was quite absurd. The British knew, the government knew, that Sikh soldiers had refused to wear steel helmets during World War I and World War II. This was well known. And also Commonwealth countries like Australia and Singapore, Sikhs were exempt at the time. But however, still there was this debate, and it happened in the House of Commons and the House of Lords, and the Sikhs got their justice. And to this day, we are exempt from abandoning our dastars just in order to ride a motorcycle. In that case, I just want to highlight one testimony. Lieutenant General Sir Reginald Arthur Savery, he commanded a Sikh regiment in World War I, and he gave testimony in that case, and he came to the defense of the Sikhs. And in his testimony, he said, I have served with the Sikhs for 25 years. If we had asked the Sikhs to abandon their turbans in wartime, there would have been a mutiny. There would have been a mutiny, and in fact, we would have lost the war. That was his testimony. He said the Sikhs refused to wear helmets in the battlefield. And he said that in his service, he did not know of a single Sikh who died of a head injury of bullets hitting the head. And in fact, he gave one case, he gave one scenario. He said that a Sikh was shot at the head, and that the Sikh fell unconscious. But when they unraveled his dastar, they found that the bullet had hit his ganga, his comb in his head, and had saved him. So he said in the court that this was the divine protection. This was the kirpa of Guru Sahib when one wears the dastar. This reflection for Sahib and Jeevan reminds me, and hopefully reminds us, of the journey that the dastar has taken to get to us today. It has gone through Mughal oppression. It has gone through various legal cases. And for Sahib and Jeevan, I remind them, the battle still continues. It's not finished. Whether it's small or large, whether it's in the workplace or elsewhere, it still continues. And you will be reminded of the recent Bloom report by the UK government. The battle still continues. And even menial things. I was updating my passport the other day, and online, as I updated my photo, even in today's advanced age of technology, it would not recognize my photo. It kept chopping off my dastar. And I thought, amazing that even in today's age of ANI, it was not recognizing my dastar. So these rights still have to be fought for, but first we must establish them within our families, and then go forward and lead the fight.
Satsang Ji, I haven't taken up too much of your time. If I've said anything in error, please forgive me. Vaheguru Ji ka Khalsa, Vaheguru Ji ki Fateh. प्रभु डोरी हाथ तुम्हारे, प्रभु डोरी हाथ तुम्हारे। प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे। प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे। जी जात तेरे तारे, जी जात तेरे तारे, जी जात तेरे तारे, जी जात तेरे तारे। प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे। मैं बेनती करांगा सारियां संगतां नूं, आओ भावना बनाइए, मन दी एकाग्रता बन जाए, मन जुड़ जाए सतगुਰਾਂ ਦੇ ਨਾਲ, ਗੁਰ ਸ਼ਬਦ ਦੇ ਨਾਲ। आओ सारे मिल के जपियो। प्रभ डोरी हाथ तुम्हारे, जी जंत तेरे तारे। कोई रसना खाली ना रहे, सब नूं बेनती है, क्योंकि कीर्तन साडी रूह दी खुराक है। जे मन ही ना जुड़े, आए ना आए फिर एक बराबर है। सतगुरु महाराज जी कहते ने, तेरा मन जदों कीर्तन विच जुड़ जाए ना, ते समझ लेना तेरियां गल्लां उस निरंकार, उस गुरु नानक दे नाल हो रहीआं ने। करो जी सारे किरपा, कोई भी रसना वांझी ना रवे जी। प्रभु डोरी हाथ तुम्हारे, प्रभु डोरी हाथ तुम्हारे। करो जी किरपा। प्रभु डोरी हाथ तुम्हारे, प्रभु डोरी हाथ तुम्हारे। जी जात तेरे तारे, जी जात तेरे तारे, जी जात तेरे तारे, जी जात तेरे तारे। प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे, प्रभु डोरी हाथ तुम्हारे।
जो तुध पावे, मोह से आणप कछु न आवे। हम बारक तो शरणाई, प्रभ आप पैज रखाई। हम बारक तो शरणाई, प्रभ आप पैज रखाई। प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे। जी जात तेरे तारे, जी जात तेरे तारे, जी जात तेरे तारे, जी जात तेरे तारे। प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे। मेरा मात पिता हर राया, मेरा मात पिता हर राया। कर कृपा प्रतिपालन लागा, करी तेरा कराया। कर कृपा प्रतिपालन लागा, करी तेरा कराया। प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे। जी जात तेरे तारे, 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 जी जात तेरे तारे। प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे। जे करावे सो करना, नानक दास तेरी शरणा। जे करावे सो करना, नानक दास तेरी शरणा। प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे। जी जात तेरे तारे, जी जात तेरे तारे, जी जात तेरे तारे, जी जात तेरे तारे। प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ डोरी हाथ तुम्हारे, प्रभ
हाथ तुम्हारे प्रभ डोरी हाथ तुम्हारे वाहिगुरु जी। ਹੁਣ ਪਰਿਵਾਰ ਵਾਲੇ ਨੂੰ ਬੇਨਤੀ ਹੈ ਕਿ ਕਾਕਾ ਸਾਹਿਬ ਸਿੰਘ ਅਤੇ ਕਾਕਾ ਜੀਵਨ ਸਿੰਘ ਉਹ ਗੁਰੂ ਦੇ ਸਨਮੁਖ ਆ ਜਾਣ ਅਤੇ ਕਾਕਾ ਸਾਹਿਬ ਸਿੰਘ ਜੀ ਦੇ ਮਾਮਾ ਜੀ ਸਾਰੇ ਹਰਸ਼ਰਨ ਸਿੰਘ ਜੀ, ਨਵਰੂਪ ਸਿੰਘ ਜੀ, ਅਨੁਰਾਜ ਸਿੰਘ ਜੀ ਉਹ ਆ ਜਾਣ ਅਤੇ ਜੀਵਨ ਸਿੰਘ ਜੀ ਦੇ ਮਾਮਾ ਜੀ ਭਾਈ ਦਵਿੰਦਰਪਾਲ ਸਿੰਘ ਜੀ, ਜਗਜੀਤ ਸਿੰਘ ਜੀ, ਜਸਜੀਤ ਸਿੰਘ ਜੀ, ਮਲਰਾਜ ਸਿੰਘ ਜੀ, ਤਜਿੰਦਰ ਸਿੰਘ ਜੀ ਉਹ ਗੁਰੂ ਦੇ ਸਨਮੁਖ ਆ ਜਾਣ ਦਸਤਾਰ ਬੰਦਨ ਵਾਸਤੇ। Yes, yes, no problem.
खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। करो जी कृपा। तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। द्वारका नगरी काहे के मगो, द्वारका नगरी काहे के मगो, द्वारका नगरी काहे के मगो, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। द्वारका नगरी काहे के मगो, द्वारका नगरी काहे के मगो, द्वारका नगरी काहे के मगो, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। हले यारा खुश खबरी, बल बल जाओ, बल बल जाओ, बल बल जाओ, बल बल जाओ। हले यारा खुश खबरी, बल बल जाओ, बल बल जाओ, बल बल जाओ, बल बल जाओ। निकी तेरी बिगारी हाले तेरा नाम, निकी तेरी बिगारी हाले तेरा नाम, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। द्वारका नगरी काहे के मगो, द्वारका नगरी काहे के मगो, द्वारका नगरी काहे के मगो, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। कुजा आमद कुजा रफ्ती कुजा में रवि, द्वारका नगरी रास बगोई, द्वारका नगरी रास बगोई। कुजा आमद कुजा रफ्ती कुजा में रवि, द्वारका नगरी रास बगोई, द्वारका नगरी रास बगोई, द्वारका नगरी रास बगोई। खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। द्वारका नगरी काहे के मगो, द्वारका
तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। चंदी हजार आलम एक खाना, हम चीनी पातशाह सावले भरना, हम चीनी बादशाह सावले भरना। चंदी हजार आलम एक खाना, हम चीनी पातशाह सावले भरना। असपत गजपत नर है नरिंद, नाम के स्वामी मेरे मुकंद, नाम के स्वामी मेरे मुकंद, नाम के स्वामी मेरे मुकंद, नाम के स्वामी मेरे मुकंद। खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। द्वारका नगरी काहे के मगो, द्वारका नगरी काहे के मंगो, द्वारका नगरी काहे के मगो। खूब तेरी पगड़ी मीठे तेरे बोल, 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 खूब तेरी पगड़ी मीठे तेरे बोल। पगड़ी पगड़ी दस्तार पग ਜਾਂ ਸਾਫਾ ਅਲੱਗ-ਅਲੱਗ ਨਾਮਾਂ ਦੇ ਨਾਲ ਦੁਨੀਆ ਦੇ ਵੱਖ-ਵੱਖ ਕੌਮਾਂ ਜਿਹੜੀਆਂ ਨੇ ਆਪਣੇ ਸਿਰ ਦੇ ਉੱਤੇ ਕੱਪੜਾ ਸਜਾਉਂਦੀਆਂ ਨੇ, ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਹੜੀ ਦਸਤਾਰ ਸਾਨੂੰ ਬਖਸ਼ੀ ਹੈ ਨਾ, ਇਹ ਦਸਤਾਰ ਨੂੰ ਸਿਰਫ 5-7 ਮੀਟਰ ਦਾ ਕੱਪੜਾ ਹੀ ਨਾ ਕਹਿ ਦਿੱਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਬਚਨ ਕਰਦਿਆਂ ਹੋਇਆ ਕਹਿ ਦਿੱਤਾ, इन्हीं को सरदार बनाओ तबे गोबिंद सिंह नाम कहाऊं। ਇਹ ਬਚਨ ਕਰਦਿਆਂ ਦਸਤਾਰ ਨੂੰ ਸਿੱਖ ਦੇ ਸਿਰ ਦਾ ਤਾਜ ਬਣਾ ਦਿੱਤਾ ਔਰ ਸਿੱਖ ਨੂੰ ਇਹ ਤਾਜ ਪਹਿਨਾਉਣ ਲੱਗਿਆ। ਇਹ ਤਾਜ ਬਖਸ਼ਿਸ਼ ਕਰਨ ਲੱਗਿਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਜਾਂ 10 ਗੁਰੂ ਸਾਹਿਬਾਨਾਂ ਨੇ ਸਿੱਖ ਦੇ ਕਿਰਦਾਰ ਦੀ ਘਾਟ ਘੜੀ, ਕਿਉਂਕਿ ਇਸ ਦਸਤਾਰ ਦੇ ਪਿੱਛੇ ਸਾਡਾ ਕਿਰਦਾਰ ਝਲਕਦਾ ਹੈ। ਜੇ ਕਿਰਦਾਰ ਹੈ ਤੇ ਦਸਤਾਰ ਦੀ ਸੋਭਾ, ਦਸਤਾਰ ਦੀ ਵਡਿਆਈ ਵੀ ਤਾਜ ਵਾਲੀ ਹੈ। ਜੇ ਕਿਰਦਾਰ ਨਹੀਂ ਤੇ ਫਿਰ ਉਹ ਦਸਤਾਰ ਦੀ ਸੋਭਾ, ਉਹ ਤਾਜ ਵਾਲੀ ਵਡਿਆਈ ਨਹੀਂ ਰਹਿ ਜਾਂਦੀ। ਸੋ ਇਸ ਕਰਕੇ ਇਹ ਦਸਤਾਰ ਨੂੰ 5-7 ਮੀਟਰ ਦਾ ਕੱਪੜਾ ਨਾ ਸਮਝਿਆ ਜਾਵੇ। ਇਹ ਇੱਕ ਕਿਰਦਾਰ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ, ਜਿਹੜੀ ਜ਼ਿੰਮੇਵਾਰੀ ਗੁਰੂ ਸਾਹਿਬ ਜੀ ਨੇ ਆਪ ਸਿੱਖ ਨੂੰ, ਭਾਵ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤੀ ਹੈ। ਔਰ ਇਹ ਦਸਤਾਰ ਸਾਡੇ ਸਿਰ ਦੇ ਉੱਪਰ ਕਾਇਮ ਰਵੇ, ਇਹ ਤਾਜ ਸਾਡੇ ਸਿਰ ਦੇ ਉੱਪਰ ਸਦਾ ਕਾਇਮ ਰਵੇ। ਉਹਦੇ ਵਾਸਤੇ ਫਿਰ ਗੁਰੂ ਸਾਹਿਬ ਜੀ ਦੇ ਪਾਏ ਪੁਰਨਿਆਂ 'ਤੇ ਚੱਲ ਕੇ ਸਿੱਖਾਂ ਨੇ ਬੇਅੰਤ ਕੁਰਬਾਨੀਆਂ ਦਿੱਤੀਆਂ ਨੇ।
ਆਪਣੇ ਸਿਰਾਂ ਦੇ ਮੁੱਲ ਪਵਾਏ ਨੇ। ਮਾਵਾਂ ਨੇ ਬੱਚਿਆਂ ਦੇ ਟੋਟੇ ਕਰਾ ਕਰਾ ਕੇ ਗਲਾਂ ਦੇ ਵਿੱਚ ਹਾਰ ਪਵਾਏ ਨੇ, ਸਿਰਫ ਤਾਂ ਸਿਰਫ ਇਸ ਦਸਤਾਰ ਨੂੰ, ਇਸ ਸਿੱਖੀ ਨੂੰ, ਇਸ ਦਸਤਾਜ ਨੂੰ ਆਪਣੇ ਸਿਰ ਉੱਪਰ ਕਾਇਮ ਰੱਖਣ ਵਾਸਤੇ। ਦਰਬਾਰ ਸ੍ਰੀ ਪੌਂਟਾ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਬਹੁਤ ਸੁੰਦਰ, ਬਹੁਤ ਸਾਰੇ ਇਤਿਹਾਸ ਨਾਲ ਜੁੜਿਆ ਸਥਾਨ ਹੈ। ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਜੀਵਨ ਦਾ ਦਸਵੰਧ ਤਕਰੀਬਨ 4.5 ਸਾਲ ਇਸ ਸਥਾਨ ਤੇ ਰਹੇ ਹਨ। ਦਾਸ ਵੀ ਉਸੇ ਸਥਾਨ ਤੇ ਸੇਵਾ ਕਰਦਾ ਹੈ, ਜਿਹਦੇ ਵਿੱਚ ਇੱਕ ਇਤਿਹਾਸਿਕ ਸਥਾਨ ਦਸਤਾਰ ਸਥਾਨ ਵੀ ਹੈ। ਇਹ ਪਵਿੱਤਰ ਸਥਾਨ ਸਾਰੇ ਸੰਸਾਰ ਵਿੱਚ ਇੱਕ ਵਿਸ਼ੇਸ਼ ਮਾਨਤਾ ਰੱਖਦਾ ਹੈ। ਇੱਥੇ ਬੈਠ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਦਸਤਾਰ ਸਜਾਉਂਦੇ ਸਨ ਅਤੇ ਸੋਹਣੀਆਂ ਦਸਤਾਰ ਸਜਾਉਣ ਵਾਲਿਆਂ ਨੂੰ ਵੇਖ ਵੇਖ ਕੇ ਖੁਸ਼ ਹੁੰਦੇ ਸਨ, ਕਿਉਂਕਿ ਇਸ ਸਥਾਨ ਤੇ ਬੈਠ ਕੇ ਇੱਕ ਮੁਕੰਮਲ ਅਤੇ ਆਦਰਸ਼ ਇਨਸਾਨ ਬਣਾਉਣ ਦੀ ਤਿਆਰੀ ਕਰ ਰਹੇ ਸਨ। ਪੀਰ ਬੁੱਧੂ ਸ਼ਾਹ ਨੂੰ ਵੀ ਇੱਥੇ ਗੁਰੂ ਸਾਹਿਬ ਨੇ ਪਵਿੱਤਰ ਕੇਸਾਂ ਸਮੇਤ ਕੰਗਾ ਅਤੇ ਸਿਰਪਾਓ ਦਸਤਾਰ ਬਖਸ਼ੀ ਸੀ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਇਹਨਾਂ ਬੱਚਿਆਂ ਨੂੰ ਵੀ ਦੇਖ ਕੇ ਕਿੰਨੇ ਖੁਸ਼ ਹੋ ਰਹੇ ਹੋਵਣਗੇ। ਕਾਕਾ ਸਾਹਿਬ ਸਿੰਘ, ਕਾਕਾ ਜੀਵਨ ਸਿੰਘ, ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ। ਸੋਹਣੀਆਂ ਦਸਤਾਰਾਂ ਸਜਾਈਆਂ ਹਨ। ਸੋ ਗੁਰੂ ਗੋਬਿੰਦ ਸਿੰਘ ਜੀ ਦੀ ਖੁਸ਼ੀਆਂ ਲੈਣ ਵਾਸਤੇ, ਗੁਰੂ ਸਾਹਿਬਾਂ ਦੀ ਖੁਸ਼ੀਆਂ ਲੈਣ ਵਾਸਤੇ ਬੱਚਿਆਂ ਨੇ ਸਿਰ ਤੇ ਦਸਤਾਰ ਸਜਾਈ ਹੈ। ਸੋ ਜਿਵੇਂ ਸਿੱਖੀ ਵਾਲੀ ਇੱਕ ਪੌੜੀ ਵੱਲ ਪੈਰ ਰੱਖਿਆ ਹੈ, ਅੱਗੇ ਵੀ ਤੁਰਨਾ ਹੈ। ਕੇਸਾਂ ਦੀ ਬੇਦਬੀ ਨਹੀਂ ਕਰਨੀ। ਜੇ ਅੰਮ੍ਰਿਤ ਨਹੀਂ ਛਕਿਆ ਤੇ ਅੰਮ੍ਰਿਤ ਵੀ ਛਕਣਾ ਹੈ। ਜੇ ਬਾਣੀ ਨਾਲ ਨਹੀਂ ਜੁੜੇ ਤੇ ਬਾਣੀ ਨਾਲ ਵੀ ਜੁੜਨਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਸੋ ਸਾਰਿਆਂ ਨੂੰ ਹੀ, ਸਾਰੇ ਪਰਿਵਾਰ ਨੂੰ ਬੇਅੰਤ ਬੇਅੰਤ ਵਧਾਈਆਂ ਜੀ। ਹੁਣ ਸ਼ਬਦ ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ ਅਸਥਾਈ ਗਾ ਕੇ ਉੱਪਰ ਸਮਾਪਤੀ ਕਰਾਂਗੇ। ਕੋਈ ਵੀ ਰਸਨਾ ਵਾਂਝੀ ਨਾ ਜੇ ਕਰੋ ਜੀ ਸਾਰੇ ਕਿਰਪਾ। ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ, ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ, ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ, ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। द्वारका नगरी काहे के मंगो, द्वारका नगरी काहे के मंगो, द्वारका नगरी काहे के मंगो। खूब तेरी पगड़ी, मीठे तेरे बोल, खूब तेरी पगड़ी, मीठे तेरे बोल, खूब तेरी पगड़ी, मीठे तेरे बोल, खूब तेरी पगड़ी, मीठे तेरे बोल। हले आरा खुश खबरी, बल बल जाओ, बल बल जाओ, बल बल जाओ, बल बल जाओ,
निकी तेरी बिगारी आले तेरा नाम, निकी तेरी बिगारी आले तेरा नाम। खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल, खूब तेरी पगड़ी मीठे तेरे बोल। द्वारका नगरी काहे के मगो, द्वारका नगरी काहे के मगो, द्वारका नगरी काहे के मगो। खूब तेरी पगड़ी मीठे तेरे बोल, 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 खूब तेरी पगड़ी मीठे तेरे बोल। वाहिगुरु। हर जी मेरी सार करे, हम हर के बालक। हर जी मेरी सार करे, हम हर के बालक। हर जी मेरी सार करे, हम हर के बालक। हर जी माता, हर जी पिता, हर जी ओ प्रतिपालक। हर जी माता, हर जी पिता, हर जी ओ प्रतिपालक। हर जी मेरी सार करे, हम हर के बालक। हर जी मेरी सार करे, हम हर के बालक। सहज सहज खिलाएदा, नहीं करदा अलग। औगण को ना चितारदा, गल से तिलायक, गल से तिलायक, गल से तिलायक। हर जी मेरी सार करे, हम हर के बालक। हर जी मेरी सार करे, हम हर के बालक। हर जी माँ
हर जी पिता, हर जी ओ प्रतिपालक, हर जी माता, हर जी पिता, हर जी ओ प्रतिपालक, हर जी मेरी सार करे, हम हर के बालक, हर जी मेरी सार करे, हम हर के बालक। मोह मंगा सोई देवदा, हर पिता सुखदायक, मोह मंगा सोई देवदा, हर पिता सुखदायक, ज्ञान रास नाम तन सौंपे उन, इस सौंदे इस सौंदे लायक, साजी गुर नाल बालिया, सर्ब सुख पायक, सर्ब सुख पायक, मैं नालो कदे ना विछड़े, हर पिता सबना गल्ला लायक, हर जी मेरी सार करे, हम हर के बालक, हर जी मेरी सार करे, हम हर के बालक, हर जी माता, हर जी पिता, हर जी ओ प्रतिपालक, हर जी माता, हर जी पिता, हर जी ओ प्रतिपालक, हर जी मेरी सार करे, हम हर के बालक, हर जी मेरी सार करे, हम हर के बालक, हर जी मेरी सार करे, हम हर के बालक। वाहे गुरु। आनंद साहब। राम कली महला तीजा आनंद एक ओंकार सतगुर प्रसाद। आनंद पया मेरी माए सतगुरु मैं पाया, सतगुरता पाया सहज सेती मन वजिया बधाइया। राग रतन परवार परियां शब्द गावण आइया, सब दोता गावो हरि केरा मन जिनी वसाया। कह नानक आनंद होवा सतगुरु मैं पाया, ए मन मेरेया तू सदा रो हर नाले। हर नारो तू मन मेरे दुख सब विसारणा, अंगीकारो करे तेरा कार्य सब सवारणा। सबना गला समरथ स्वामी सो क्यों मनो विसारे, कह नानक मन मेरे सदा रो हर नाले। साचे साहिबा क्या नहीं करते रे, करता तेरे सब कुछ है जिससे सो पावे। सदा सिफत साला तेरी नाम मन वसावे, नाम जिनके मन वसया वाजे शब्द कनेरे। कह नानक सच्चे साहिब क्या नहीं करते रे,
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨੇ ਜਾਂ ਸਭ ਬੁਝਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟਹੋਂ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਕਾਰ ਸੁਭਾਗੇ, ਕਾਰ ਸੁਭਾਗੇ ਸ਼ਬਦ ਵਾਜੇ। ਕਹਾ ਜਿਤ ਕਰਤਾਰਿਆ, ਪੰਜ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਰ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜ। ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਗ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ, ਪਵਿੱਤਰ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ। ਸਲੋਕ ਪੌਣ ਗੁਰੂ ਪਾਣੀ ਪਿਤਾ, ਮਾਤਾ ਤਰਤ ਮਾਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਦੂਰ। ਕਰਮੀ ਆਪੋ ਆਪਣੀ, ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ, ਗਏ ਮਸਕਤ ਕਾਰ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਤੇ ਆਇਆ, ਗਏ ਮਸਕਤ ਕਾਰ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਤਾ ਹਮ ਬਾਰਿਕ ਤੇਰੇ, ਮਰੀ ਕਿਰਪਾ ਮੈਂ ਸੁਖ ਕਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੁਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਏ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ। ਗੁਰੂ ਨਾਨਕ ਲੀ ਧਿਆਏ, ਫਿਰ ਅੰਗਦ ਗੁਰਤੀ ਅਮਰਦਾਸ। ਰਾਮਦਾਸੈ ਹੋਈ ਸਹਾਏ। ਹਰ ਜਨ ਹਰ ਗੋਬਿੰਦਨੋ ਸਿਮਰੋ, ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌਨ ਦੇ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਣਾ ਜੀ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ। ਦੇਖ ਕੇ ਅਣਡਿਠ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਤਨ ਨਾਰਿਆਂ ਨਾਲ ਚੀਰੇ ਗਏ। ਚਰਖੜੀਆਂ ਰਚੜੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤੇ ਆਵੈ ਚੇਤੇ ਆਵਨ ਕਾ ਸਦਕਾ, ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਿਸਾਹਾ ਦਾਨ, ਦਾਨਾ ਸਿਰਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪੱਟ ਦਾ ਰਾਖਾ। ਆਪ ਵਾਹਿਗੁਰੂ ਹੀ ਅਕਾਲ ਪੁਰਖ,
ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀ ਕੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਸਤਿਗੁਰੂ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਵੇਖ ਹਰਿ ਨਾਮ ਦੇ ਮੇਰਾ ਮਨ, ਤਨ ਸੀਤਲ ਹੋਏ ਦੇ ਮਾਂ ਵਾਕਾਂ ਅਨੁਸਾਰ ਸਤਿਗੁਰੂ ਜੀਓ। ਆਪ ਜੀ ਕੇ ਦਰ ਘਰ ਦੇ ਪ੍ਰੀਤਵਾਨ ਭਾਈ ਅਮਰਜੀਤ ਸਿੰਘ, ਬੀਬੀ ਪਰਮਿੰਦਰ ਕੌਰ ਦੇ ਪੋਤਰੇ ਭਾਈ ਰਵਿੰਦਰ ਸਿੰਘ, ਬੀਬੀ ਕੁਲਵੰਤ ਕੌਰ ਦਾ ਦੋਤਰਾ ਭਾਈ ਹਰਵਿੰਦਰ ਸਿੰਘ, ਬੀਬੀ ਪ੍ਰੀਤੀ ਕੌਰ ਦਾ ਬੇਟਾ ਕਾਕਾ ਸਾਹਿਬ ਸਿੰਘ ਅਤੇ ਭਾਈ ਅਮਰਜੀਤ ਸਿੰਘ, ਬੀਬੀ ਪਰਪਿੰਦਰ ਕੌਰ ਦਾ ਪੋਤਰਾ ਭਾਈ ਜਤਿੰਦਰ ਸਿੰਘ, ਬੀਬੀ ਗੁਰਜੀਤ ਕੌਰ ਦਾ ਦੋਤਰਾ ਭਾਈ ਤਜਿੰਦਰ ਸਿੰਘ, ਬੀਬੀ ਦਲਵੀਨ ਕੌਰ ਦਾ ਬੇਟਾ ਕਾਕਾ ਜੀਵਨ ਸਿੰਘ, ਭਾਈ ਹਰਸ਼ਰਨ ਸਿੰਘ, ਨਵਰੂਪ ਸਿੰਘ, ਅਨੁਰਾਜ ਸਿੰਘ ਦੇ ਭਾਣਜੇ ਕਾਕਾ ਸਾਹਿਬ ਸਿੰਘ, ਭਾਈ ਦਵਿੰਦਰਪਾਲ ਸਿੰਘ, ਜਸਜੀਤ ਸਿੰਘ, ਭਾਈ ਮਨਰਾਜ ਸਿੰਘ, ਤਜਿੰਦਰ ਸਿੰਘ ਦੇ ਭਾਣਜੇ ਕਾਕਾ ਜੀਵਨ ਸਿੰਘ। ਸਤਿਗੁਰੂ ਜੀਓ, ਕਾਕਾ ਸਾਹਿਬ ਸਿੰਘ ਅਤੇ ਕਾਕਾ ਜੀਵਨ ਸਿੰਘ ਦੀ ਦਸਤਾਰ ਬੰਦੀ ਦੇ ਖੁਸ਼ੀ ਦੇ ਕਾਰਜਾਂ ਵਿੱਚ ਸਮੂਹ ਪਰਿਵਾਰ ਨੇ ਆਪ ਜੀ ਦੇ ਚਰਨਾਂ ਦੀਆਂ ਹਾਜ਼ਰੀਆਂ ਭਰੀਆਂ ਹਨ। ਸਤਿਗੁਰੂ ਜੀਓ, ਆਪ ਜੀ ਕੇ ਹਜ਼ੂਰ ਪਰਿਵਾਰ ਵੱਲੋਂ ਸਤਿਗੁਰੂ ਜੀ ਬੱਚਿਆਂ ਦੀ ਦਸਤਾਰ ਬੰਜੀ ਦੇ ਕਾਰਜ ਕੀਤੇ ਹਨ। ਆਪ ਜੀ ਨੇ ਸੇਵਕਾਂ ਦੇ ਕਾਰਜਾਂ ਨੂੰ ਆਪ ਸਹਾਈ ਹੋ ਕੇ ਨੇਪਰੇ ਚਾੜ੍ਹਿਆ। ਸਤਿਗੁਰੂ ਜੀਓ, ਆਪ ਜੀ ਦਾ ਕੋਟਾਨ ਕੋਟਾਨ ਸ਼ੁਕਰ ਕਰਦਿਆਂ ਸਮੂਹ ਪਰਿਵਾਰ ਨੇ ਮਿਲ ਕਰਕੇ ਧੁਰਕੀ ਬਾਣੀ ਦੇ ਸ੍ਰੀ ਸਹਿਜ ਪਾਠ ਆਪਣੇ ਗ੍ਰਹਿ ਵਿਖੇ ਪ੍ਰਾਰੰਭ ਕੀਤੇ ਸਨ। ਗੁਰਬਾਣੀ ਆਦ ਤੋਂ ਮੱਧ ਤੋਂ ਅੰਤਲੇ ਸਮੇਂ ਸਤਿਗੁਰੂ ਜੀਓ ਸੰਪੂਰਨਤਾ ਹੋਈ ਹੈ। ਉਪਰੰਤ ਸ਼ਬਦ ਕੀਰਤਨ ਗਾਇਨ ਕੀਤੇ ਹਨ ਜੀ। ਸਤਿਗੁਰੂ ਜੀਓ, ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਜੀ, ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ ਜੀ। ਅੱਗੇ ਵਾਸਤੇ ਸ਼ੁੱਧ ਗੁਰਬਾਣੀ ਪੜ੍ਹਨ ਦੀ ਸਮਰੱਥਾ ਬਖਸ਼ਣੀ ਜੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਪਰਿਵਾਰ ਦੇ ਹਿਰਦੇ ਅੰਦਰ ਵਸਾਉਣਾ ਜੀ। ਕਾਕਾ ਸਾਹਿਬ ਸਿੰਘ, ਕਾਕਾ ਜੀਵਨ ਸਿੰਘ ਦੇ ਸਿਰ ਤੇ ਰਹਿਮਤ ਭਰਿਆ ਹੱਥ ਰੱਖਣਾ। ਸਤਿਗੁਰੂ ਜੀਓ, ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ, ਵਿਦਿਆ ਦੀਆਂ ਦਾਤਾਂ ਬਖਸ਼ਣੀਆਂ। ਸਤਿਗੁਰੂ ਜੀਓ, ਆਪਣੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਸਮਰੱਥਾ ਬਖਸ਼ਣੀ ਜੀ। ਸਮੂਹ ਪਰਿਵਾਰਾਂ ਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਬਲ ਉਦਮ ਬਖਸ਼ਣਾ, ਮਨ ਦੀਆਂ ਮਨੋ ਭਾਵਨਾਵਾਂ ਸੰਪੂਰਨ ਕਰਨੀਆਂ। ਆਉਣ ਵਾਲਾ ਸਮਾਂ ਪਰਿਵਾਰ ਨੂੰ ਸੁਭਾਗਾ ਬਖਸ਼ਣਾ, ਇਸੇ ਤਰ੍ਹਾਂ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਰੱਖਣਾ ਜੀ। ਸਤਿਗੁਰੂ ਜੀ ਉਦਾਰਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਚੱਲੇ ਹੋਏ ਕਦਮ ਕਦਮ ਲੇਖੇ ਵਿੱਚ ਲਾਉਣੇ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ। ਬੇਅੰਤ ਮਾਇਆ ਸਤਿਗੁਰੂ ਜੀਓ ਕੀਰਤਨ ਸਤਿਕਾਰ ਵਜੋਂ ਸਤਿਗੁਰੂ ਜੀਓ ਭੇਟਾ ਕੀਤੀ ਹੈ। ਕਿਰਤ ਕਮਾਈਆਂ ਸਫਲੀਆਂ ਕਰਨੀਆਂ। ਸਤਿਗੁਰੂ ਜੀਓ, ਆਪਣੇ ਚਰਨਾਂ ਕਮਲਾਂ ਦੇ ਨਾਲ ਜੁੜ ਕੇ ਸੇਵਕਾਂ ਦੀ ਕੀਤੀ ਹੋਈ ਸੇਵਾ ਥਾਂ ਪਾਵਣੀ ਜੀ। ਸਤਿਗੁਰੂ ਜੀਓ, ਆਪ ਜੀ ਦੀਆਂ ਬਖਸ਼ੀਆਂ ਦਾਤਾਂ ਦੇ ਵਿੱਚੋਂ ਕੜਾਹ ਪ੍ਰਸ਼ਾਦੀ ਦੇਗ ਸੱਜ ਕਰਕੇ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਦਰ ਹੋਇਆ ਪ੍ਰਵਾਨ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੀ। ਜੋ ਜੀਵ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਕਰੋ ਕਿਰਪਾ ਪਾਵਨ ਹੁਕਮਨਾਮਾ ਬਖਸ਼ ਕੇ ਕਿਰਤਾਰਥ ਕਰੋ। ਉਪਰੰਤ ਇੱਕ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤੇ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ, ਤਬੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ। ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ।
ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰੇ ਉਤਾਰਨ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰੇ ਉਤਾਰਨ। ਮੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰਪੂਰਾ ਜਿਨ ਸਿਮਰਿਆ, ਸਈ ਭਏ ਨਿਹਾਲ। ਨਾਨਕ ਨਾਮ ਆਰਾਧਨਾ, ਕਾਰਜ ਆਵੇ ਰਾਸ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ, ਹੋਵੇ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਕਟੀਐ, ਸੂਹੀ ਮਹਲਾ ਪੰਜਵਾ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਾਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧ ਹੈ। ਤੇਰੀ ਸ਼ਰਨ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵਤਾਰ। ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸੈਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾਹੋ ਮੈਂ ਕਹਿ ਨ ਕੋਇ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥ ਨਾ ਕਥੀ ਨਾਵੈ ਟੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥੱਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਖਸੈ ਵੇ ਪ੍ਰਵਾਹ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਵਾਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰੱਖੀਐ ਜਿਤ ਸਹਿ ਦਰਬਾਰ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੁਖ ਦੁਆਰ। ਨਾਨਕ ਕੇ ਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰ ਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਵੀਸਰ ਗੁਰ ਗੋਰਖ ਬਰਮਾ। ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ 부ਝਾਈ ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨ ਜਾਈ। ਗੁਰਾ ਇਕ ਦੇਹ 부ਝਾਈ ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Firstly, I'd like to congratulate all the Ratan family, Tajinder Singh Ratan, Dalveen Kaur Ratan, and their son Jeevan Singh Ratan, Harvinder Singh Ratan, Preeti Kaur Ratan, and their son Sahib Singh Ratan. You're very honored to have your Dastar Bandi. It's an age-old tradition. The Dastar, as we heard earlier, is something that we've fought over, not just in the Indian subcontinent, but here too. This is a very historic Gurdwara, and it has a history with the Dastar in this country. Usually around now, you'd expect a Pradhan to come up and start asking for building fund. We don't do building fund here. We're here to build souls, to build knowledge. Our building is fine. Our roof isn't going to collapse. We don't need building fund. What we want to do is increase your knowledge into the importance of your Sikhi, the importance of your history, so you can take that forward and do good with that. So, as I said, this Gurdwara has a history. We were founded by Sant Teja Singh Mastwane Wale, who late was also a professor. But before he was a professor, before he was a Sant, he was here in London studying at UCL, a good university. But he took a decision. I'm going to stop my studies at UCL. Imagine your child coming to you saying,
I'm going to stop my studies. I'm going to ditch my degree. Because there's another university which I want to go apply at, because I've heard they are not letting in Sikhs who have their Dastar. Teja Singh said, I'm going to switch university. Imagine hearing that from your child. They're taking such a revolutionary step. They're ditching their studies at one uni just to go to another. I mean, luckily that university was Cambridge, an even more impressive institution, but they were not letting in Sikhs. Teja Singh went to apply, and he met with the dons, as they call them, the heads of the subjects, and he applied, and he explained the importance of the Dastar to all the people at Cambridge. They changed their policy to let in Sikhs. If your children are able to go to Cambridge now, it's because of that step. Now, as I said, Teja Singh founded the Khalsa Jatha British Isles. How did he found that? As a student, in their student dig at 33 Montague Road in Cambridge. On the 10th of January 1908, they did a divan in their house. They did Maharaj Prakash. They started with Asa Diwar, went on with Kirtan, spoke about Sikhi, spoke about the importance of Sikhi, how they wanted to make sure that the handful of Sikhs in this country were keeping their image, keeping their Dastar, keeping their good habits, not getting into anything bad. They started the Khalsa Jatha British Isles that day as an organization that would support Sikh students. So this place you see is actually a glorified Sikh society, started by students like you, not Buzurg like me. It's started by students. So this is your inheritance. This is your link to that story of the importance of the Dastar, that how it started, the first Gurdwara back in 1908. Now the battles continued for Dastars. We had a president, Hardit Singh Malik. Some of you may have heard of him, Flying Officer Hardit Singh Malik. An Oxford graduate, a qualified pilot who wanted to fight in the First World War, wanted to fight for the UK, but he would not be admitted into the RAF because he wasn't English. He also wore a Dastar. So the French Air Force took him in. It was such an embarrassment that his tutor from Oxford actually wrote to the ministry and to the Air Force to say, what's going on here? This is one of our boys. He should be flying for the RAF. And lo and behold, they changed their rules to let Hardit Singh Malik in. He was an ace. That means he shot down more than 5 enemies. He also fought against the infamous Red Baron. Those of you who know your history will remember this pilot in the German Air Force who had a tri-winged plane painted in red. And these planes were very different in those days. They were made out of lacquer and canvas with an engine, 2 machine guns mounted in front, and a timing chain so you did not shoot off your own propeller and crash. It was very raw, nothing to protect you from the elements. You were taught how to crash land because quite often you had to. When Hardit fought the Red Baron, he ended up crash landing and had 2 bullets in his leg to remember it by, but he survived. Him and his brother both went on to do seva here at this Gurukar and are part of the reason we are here today. Then more recently, as the case got mentioned, the Mandla versus Lee case, one of our trustees, Barrister Harjeet Singh Alag, was involved with that case in fighting for the right of a Sikh child to wear his Dastar to school.
As a young lad, we used to have good Sikh institutions in the past. We don't seem to have as many now. There was Punjab Sindh Bank. When it was not a state bank, it was privately owned by Inderjeet Singh. They would put on trips for young Sikhs to go from the UK and the US to India to see all the historical Gurdwaras. So I went on a trip, I went on a yatra to Himkund Sahib. I was 10 years old. I went and complained to one of the organizers, a Dr. Shamsher Singh, who was of World Bank. Someone's pulled off my Dastar. And I was in tears. And he goes, what's happened? He goes, you're supposed to protect your Dastar. I goes, someone fought me and pulled it off. He goes, if anyone touches your Dastar, you have the right to kill them. He said that very boldly. Then he asked me, who pulled off your Dastar? It was your son, Dr. Shamsher Singh. He very quickly got his son and got things sorted out and then explained to his son how he should not, in any disagreement, should not be offending or, doing anything to anyone's Dastar. That the Dastar is to be treated with respect. So with that, with your Dastars, you go out into this world and you do important things. You do good things. You will always come in life with decisions at points, junctures in your life where you can act for the Panth and do the right thing, or you could walk away. We all have those decisions in our life. They will come. You will recognize them. You will have that point where something good needs to be done, something righteous needs to be done, and you will take that decision. With the star will remind you that you act righteously at all times. Your Panch Kakar will remind you of your righteousness and your duty to mankind. Now, we're going to give you both the Saropa today. Generally, we give the Saropa once you've done the good deed. We're giving it to you before you've done it. Now you know you have to go do many good deeds. You have to make yourself the Ratan of the Panth. You've got a beautiful surname. I know we don't practice caste or anything, but we take the meanings of those names. I've always taken the meaning of my surname, Anand, and that my role in life is to create Anand wherever I go. There must be Anand around me. Everyone must feel Anand. So you got this beautiful name, Ratan. Take that. Be the jewel of your Guru. Be the treasury of your Guru wherever you go in life. So I'm going to call Sahib Singh and Jeevan Singh so we can Gyani Ji can present them with Sarope. So if you come, do Mata Tek and then come here. Sat Sri Akal. Sat Sri Akal. Vaheguru Ji Ka Khalsa, Vaheguru Fateh Ji. Just stand here. These are good memories. You'll remember this day. One thing I remember about my Dastar Bandi was that my father put pins in my pug. And each time he would put a sui in my pug, it would pierce my forehead. It was so annoying that very quickly I learned to do my own Dastar, and I never ever used suyan. So it's a pinless Dastar. So take that lesson away. If you don't want to get pierced in your forehead, very quickly do your own Dastar. And your Dastar will evolve over life. It would never reach what you will deem perfection. Each day, each time you tie it, you'll think, I can do something better here. And that is the story of your lives. You can always do something better. Never think you've reached the culmination. Never think you've reached the ceiling. There's always beyond. And that's because Vaheguru is infinite. Okay, Satsangat Ji, Thale Guru ka langar tyaar hai. We don't have a massive langar hall. We're not the biggest Gurdwara. We're the most historic one. We're probably the oldest one, but we're not the biggest one. So if you just,
organize yourself in going down so that there's not a big rush, not a big queue. Thank you very much, everyone. Guru Pyari Saad Sangat Ji, Vaheguru Ji Ka Khalsa, Vaheguru Ji Ki Fateh. ज्ञान जी प्रसाद बता रहे, सो जरूर प्रसाद लैके जाना। वाहिगुरू जी खालसा, वाहिगुरू जी फतेह जी।